बेटी भी बना लगा सारी ऐसे तो इन्हों कोई बना लगा खच्चर जी ना कोई बड़ा बंदे का आता नहीं है भाई ये पूरा बंदे ना नहीं बता की ज्यादा पत्ते भाई राजू ये भी ड्राई हुई भाई ड्राई कहता आप बंदे की गड्डी इधर लगा दे इधर ही रखनी है बंदे ने कोई ना 10 दम वो ना पूरा यार ਤੁਸੀਂ ਦੂਰ ਜਾਣੀਆਂ ਨੇ दस भाई की बात है नहीं लग चारे था भाई एक कर रखा है सब को ये अपना सौदा मानता जा रहा है चेक करा के हेलो पास करिए आप ही चेक करा के दे भाई हेलो पास ਤੇ ਚੈੱਕ ਨਾਲ ਦੇ ਨਾਲ ਤਾਂ ਪੈਕਟ ਦਾ ਨਹੀਂ ਸਾਰਾ ਨਾ ਖਰਾਬ ਨਹੀਂ ਸਾਨੂੰ ਕੋਈ ਬਾਹਮ ਨਹੀਂ ਹੈ ਸਾਡੀ ਨਾ ਅਸੀਂ ਚੋਟੇ ਦੁਕਾਨ ਲੈ ਕੇ ਭਾਈ ਇਹ ਬੰਦਾ ਦੇਖਾ 2500 ਖਾ ਗਏ ਕਹਿੰਦਾ ਮੈਂ ਪਰਸੋਂ ਚੈੱਕ ਕਰਾਈ ਹੈ ਮੇਰੀ ਪ੍ਰਧਾਨ ਕਾਸੇ ਦੀ ਸੌਣੀ ਨਹੀਂ ਇੱਕ ਮਿੰਟ ਮੇਰੀ ਗੱਲ ਸੁਣ ਲਾ ਤਿਆਰ ਕਰਕੇ ਜਿੰਨੇ ਮਰਜ਼ੀ ਇੰਨਾ ਉਹ ਹੈ ਨਹੀਂ ਇਹ ਚੀਜ਼ਾਂ ਕਰਦਾ ਸਾਡੀਆਂ ਵੀ ਚੀਜ਼ਾਂ ਨੇ ਫਿਰ ਵਿੱਚੋਂ ਉਹ ਤਾਂ ਹੈਗੀ ਆ ਫਿਰ ਤਾਂ ਅਗਲਾ ਮੋਲ ਲਓ ਕਿਉਂ ਬਈ ਹਾਂ ये फायदा ना करना चाहिए कोई पढ़ने का ऐसे सीधी तौर से दिख मोड़ लिया बांध दे ਮਿੰਟ ਤੋਂ ਜਿਹੜਾ ਕੰਮ ਰਹਿੰਦਾ ਤੂੰ ਕਰ ਗਿਆ ਥੋੜਾ ਗੱਲਾਂ ਨੇ ਪੇਮੈਂਟ ਰਹਿੰਦੀ ਹੈ ਤੂੰ ਕੰਮ ਕਰ ਗਿਆ ਲੋਕ ਇਹ ਫੁੱਦੂ ਬਣਾਏ ਕਰਦੇ ਨੇ ਗੁੰਗਾ ਆ ਗਿਆ ਨੂੰ ਪਤਾ ਹੈ ਵੀ ਛੋਟੇ ਵਰਗੇ ਲੱਖਾਂ ਚ ਆ ਰਹੇ ਮੈਂ ऐसे जैसे ऐसे सीधी तौर से दिख मोड़ लिया ਲੈ ਬਾਈ ਮੂੰਹੋਂ 6 ਦੰਦ ਦਾ ਪੂਰਾ ਵੱਡਾ ਕੱਦ ਫੁੱਲ ਵਜਨ ਸਾਰੀ ਜਾਨ ਹੀ ਬਾਹਲੀ ਕੁੜੀ ਜਾਵੇ ਦੀ ਖਿੱਚੀ ਫਿਰਦੀ ਆ ਲੈ ਤੋੜ ਕੇ ਮੋੜ ਦੇ ਇਹਨੂੰ ਲੈ ਜਾ ਫਿਰ ਇਧਰ ਨੂੰ आ जा आ जा ਮੋੜ ਲਾ ਪਰੇ ਨੂੰ
समाज किस समाज ऑर्डर तक मैं पूरा पूरा चीज पाना हुए कट्टा दे मैं दुध मखियाली अरे अरे खड़ जा बॉस बेटा बॉस वीडियो फिर गा मालक उत्थे है ना कर्नाटका बैठा था सेवन वीडियो सौदा करना हाँ वीडियो ते ਉਹਨੇ ਪੈਸੇ ਪਾਈ ਜਾਣੇ ਆ ਅਸੀਂ ਬੇਈਮਾਨੀ ਨਾ ਕਰਦੇ ਸਾਨੂੰ 5000 ਰੁਪਏ ਗਾਂ ਮੰਗ ਦਿੰਦਾ ਤੂੰ ਸਿੱਧੀ ਦੱਸ ਮੈਂ ਗੱਲ ਅਸੀਂ ਉਹਦੇ ਨਾਲ ਬੇਈਮਾਨੀ ਨਹੀਂ ਕਰਦੇ ਕਹਿਣ ਨੂੰ ਤਾਂ ਆਪਾਂ ਕਿੰਨੇ ਮਰਜ਼ੀ ਕਹੀ ਜਾਈਏ ਐ ਨਹੀਂ ਕਰਦੇ ਕਹਿ ਰਹੇ ਕਿ ਕੱਚਾ ਹੈ ਮਤਲਬ ਕੋਈ ਨਹੀਂ ਕਿਹੜਾ ਗਲਤ ਤਾਂ ਸਹੀ ਹੈ ਮੈਂ ਯਾਰ ਜੇ ਕਿਸੇ ਪਾਸੇ ਕਾਣੇ ਹੋਈ ਇਹ ਫੜਾ ਯਾਰ ਪਰੇ ਉਹ ਵੀ ਤਾਂ ਗੱਲ ਲੱਗੀ ਆਪਾਂ ਇਹ ਗੱਲ ਆਪਾਂ ਜਦੋਂ ਮੋਟੀ ਬਾਕੀ ਗਵਾਂਢੀ ਬੰਦਾ ਸਾਡਾ ਤੂੰ ਮੈਂ ਉਹੀ ਤਾਂ ਗੱਲ ਆ ਮੋਟੀ ਮੋਟੀ ਦੇਖ ਲੈ ਮੋਟੀ ਦੇਖ ਲੈ ਤਾਂ ਰੁਕਿਆ ਬੁਰੀ ਭਾਣਾ ਬਾਲਟੀ ਦੁੱਧ ਨੇ ਬਾਹਾਂ ਨੂੰ ਚੜਦੀ ਰੋਣੇ ਨੇ ਦੁੱਧ ਤਾਂ 20 ਕਿਲੋ ਦੇਂਦੀ ਆ ਮੌ ਨਾ ਹੱਸ ਵੱਧਾ ਵੀ ਤੋਂ ਦੁੱਧ ਵੱਧਾ ਆ ਵੀ ਨਾ ਇਕੱਠੀ ਨਾ ਹੀ ਦੋ ਗਏ ਸੀ ਤੇ ਬਸ ਕਾਹਨੂੰ ਬਸ ਕਰ ਸਾਰਾ ਜੀ ਪਕੜਦਾ ਲੈ ਬਾਈ ਮੂੰਹੋਂ 6 ਦੰਦ ਦਾ ਪੂਰਾ ਵੱਡਾ ਕੱਦ ਫੁੱਲ ਵਜਨ ਸਾਰੀ ਜਾਨ ਹੀ ਬਾਹਲੀ ਕੁੜੀ ਜਾਵੇ ਦੀ ਖਿੱਚੀ ਫਿਰਦੀ ਆ ਲੈ ਤੋੜ ਕੇ ਮੋੜ ਦੇ ਇਹਨੂੰ ਲੈ ਜਾ ਫਿਰ ਇਹਨੂੰ ਆ ਜਾ ਓਏ ਆ ਜਾ ਮੋੜ ਲਾ ਪਰੇ ਨੂੰ ਛੋਟੀ ਦਾ ਹਿਸਾਬ ਨਾਲ ਬਣਾਉਣੀ ਐ ਤਾਂ ਜਿਵੇਂ ਆਈ ਹੋਵੇ ਬਾਤ ਨਹੀਂ ਵੀਡੀਓ ਤਾਂ ਫਿਰ ਇਹਨੇ ਇੱਥੇ ਆ ਦਾਗ ਘਾੜ ਦਾ ਦਾਗ ਮਾਤਾ ਕਿ ਤੇਰੇ ਚੱਲਣ ਵਾਲੀ ਆ ਭਜਨ ਜਿਹੜੇ ਇਹ ਕਹਿੰਦਾ 22 ਲੀਟਰ ਦੁੱਧ ਚੋਂਦੇ ਰਹੇ ਦੁੱਧ ਤਾਂ ਦੇ ਉਹ ਤਾਂ ਇਹਨਾਂ ਦਾ ਪਤਾ ਨਹੀਂ ਕਿੰਨਾ ਦੇ ਕਿਉਂ ਉਹਦੇ ਜਿਹੜੀ ਹਜੇ ਬਾੜ ਲੈ ਜੋ ਹੈ 15 ਦਾ ਕਾਫੀ ਵਜਨ ਬਹੁਤ ਆ ਚਾ ਫੜ ਕੰਮ